ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਅਗਰ ਤੁਸੀਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਦੋਸਤੋ, ਇੱਕ ਵੀਡੀਓ ਲੈ ਕੇ ਹਾਜ਼ਰਾਂ ਤੁਹਾਡੇ ਲਈ। ਅੱਜ ਦੀ ਜੋ ਵੀਡੀਓ ਦੇ ਵਿੱਚ ਆਪਾਂ ਕੀ ਗੱਲ ਕਰਾਂਗੇ ਵੀ ਪੰਜਾਬ ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਅਸਾਮੀਆਂ ਨੇ ਉਹਨਾਂ ਦੇ ਪੇਪਰਾਂ ਦੇ ਬਾਰੇ ਗੱਲ ਕਰਾਂਗੇ, ਪੇਪਰ ਕਦੋਂ ਆਉਣਾ। ਜਿਵੇਂ ਕਿ ਅੱਜ ਇੱਕ ਨੋਟੀਫਿਕੇਸ਼ਨ ਆਇਆ ਜਿਹੜਾ 6994 ETT ਵਾਲਾ, ਜਿਨ੍ਹਾਂ ਦਾ ਪੇਪਰ ਕੀ ਹੈਗਾ ਪਹਿਲਾਂ ਹੋਇਆ ਸੀਗਾ, ਉਹਦਾ ਕੀ ਹੈ ਨੋਟੀਫਿਕੇਸ਼ਨ ਆਇਆ ਅੱਜ। ਕੱਲ੍ਹ ਕੀ ਹੈ ਵੋਟਾਂ ਖਤਮ ਹੋਈਆਂ, ਅੱਜ 5 ਤਰੀਕ ਨੂੰ ਉਹਦਾ ਨੋਟੀਫਿਕੇਸ਼ਨ ਆ ਗਿਆ ਵੀ ਉਹਦਾ ਜਿਹੜਾ ਪੇਪਰ ਹੈਗਾ ਪੇਪਰ ਏ, ਪੰਜਾਬੀ ਦਾ ਪੇਪਰ ਜਿਹੜਾ ਕੁਆਲੀਫਾਈਮ ਹੈ, ਕਿਉਂਕਿ 6994 ATT ਦੇ ATT ਦੇ ਉੱਪਰ ਕੀ ਹੈ ਰੱਟ ਲੱਗੀ ਹੋਈ ਸੀਗੀ। ਤਾਂ ਕੋਰਟ ਵੱਲੋਂ ਫੈਸਲਾ ਸੀ ਵੀ ਜਿਹੜਾ ਇਹਦਾ ਪੇਪਰ ਏ ਹੈਗਾ 6994 ਪੰਜਾਬੀ ਕੁਆਲੀਫਾਈਮ ਪੇਪਰ, ਉਹ ਪੇਪਰ ਦੁਬਾਰਾ ਹੋਣਾ। ਸੋ ਉਹਦਾ ਨੋਟੀਫਿਕੇਸ਼ਨ ਆ ਗਿਆ ਅੱਜ, ਉਹਦੀ ਕਿ ਤਰੀਕ ਹੈ ਜਿਹੜੀ ਉਹ ਅਨਾਊਂਸ ਕਰ ਦਿੱਤੀ ਗਈ ਹੈਗੀ, ਠੀਕ ਹੈ ਜੀ। 28 ਜੁਲਾਈ, 28 ਜੁਲਾਈ ਨੂੰ ਉਹਦਾ ਪੇਪਰ ਹੋਣਾ ਹੈਗਾ। ਤਾਂ ਇਸ ਤੋਂ ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ ਵੀ ਤੁਸੀਂ ਜਿੰਨੀਆਂ ਵੀ ਹੋਰ ਪੋਸਟਾਂ ਕੀ ਆ ਤੁਸੀਂ ਨੇ ਭਰੀਆਂ ਹੋਈਆਂ ਨੇ, ਉਹਨਾਂ ਦੇ ਪੇਪਰ ਵੀ ਕੀ ਹੈਗਾ ਜੁਲਾਈ ਦੇ ਵਿੱਚ ਹੀ ਹੋਣੇ ਹੈਗੇ, ਜੁਲਾਈ ਅਗਸਤ ਦੇ ਵਿੱਚ ਕੀ ਹੈਗਾ ਹੁਣੇ ਸਟਾਰਟ ਹੋ ਜਾਣਗੇ ਜਿੰਨੀਆਂ ਵੀ ਪੋਸਟਾਂ ਤੁਸੀਂ ਭਰੀਆਂ ਨੇ, ਠੀਕ ਹੈ। ਚਾਹੇ ਪੰਜਾਬ ਪੁਲਿਸ ਦੀ ਭਰੀ ਹੈਗੀ, ਠੀਕ ਹੈ ਜੀ, ਜਾਂ ਤੁਹਾਡੀਆਂ ਕੋਈ ਸਿਵਲ ਦੀਆਂ ਭਰੀਆਂ ਹੋਈਆਂ ਜਿੰਨੀਆਂ ਵੀ ਪੋਸਟਾਂ ਨੇ। ਸੋ ਸਾਰੇ ਵੀਰਾਂ ਨੂੰ ਬੇਨਤੀ ਵੀ ਕਿਹੜੀ ਹੁਣ ਤਿਆਰੀ ਹੈ ਜਿਹੜੀ ਆਪਣੀ ਖਿੱਚ ਦਿਓ, ਪੂਰੇ ਜ਼ੋਰਾਂ ਸ਼ੋਰਾਂ 'ਤੇ ਕਰ ਦਿਓ, ਇਹੀ ਮੌਕਾ ਤੁਹਾਡੇ ਕੋਲ। ETT ਵਾਲੇ ਕੀ ਆ ਸਾਰੇ ਵਧਾਈ ਦੇ ਪਾਤਰ ਨੇ, ਉਹਨਾਂ ਦਾ ਕੀ ਪੇਪਰ ਆ ਜਿਹੜਾ ਉਹ ਹੋਣ ਜਾ ਰਿਹਾ ਹੈਗਾ, ਉਹ ਵੀ ਆਪਣੀ ਤਿਆਰੀ ਕੀ ਚੰਗੇ ਤਰੀਕੇ ਨਾਲ ਕਰਨ। ਅਤੇ ਦੂਸਰੇ ਵੀ ਦੋਸਤ ਮਿੱਤਰ ਜਿਨ੍ਹਾਂ ਨੇ ਵੀ, ਠੀਕ ਹੈ, ਕੋਈ ਪੇਪਰ ਭਰਿਆ ਹੈਗਾ ਚਾਹੇ ਪੰਜਾਬ ਪੁਲਿਸ ਦਾ ਚਾਹੇ ਕੋਈ ਹੋਰ ਹੈਗਾ, ਉਹ ਵੀ ਉਹਨਾਂ ਦੇ ਵੀ ਕੀ ਆ ਹੁਣ ਤੁਸੀਂ ਸਮਝ ਲਓ ਵੀ ਪੁੱਠੀ ਗਿਣਤੀ ਜਿਹੜੀ ਹੋਣੀ ਉਹ ਸਟਾਰਟ ਹੋ ਗਈ ਹੈ। ਸਾਰੇ ਹੀ ਪੇਪਰ ਕੀ ਆ ਜਿਹੜੇ ਜੂਨ 'ਚ ਨਹੀਂ, ਸੋਰੀ, ਜੁਲਾਈ ਅਤੇ ਅਗਸਤ ਦੇ ਵਿੱਚ ਕੀ ਆ ਹੋਣੇ ਸਟਾਰਟ ਹੋ ਜਾਣਗੇ। ETT ਦਾ ਨੋਟੀਫਿਕੇਸ਼ਨ ਆ ਗਿਆ ਤਾਂ ਤੁਹਾਡਾ ਵੀ ਕੀ ਆ ਹੀ ਜਾਣਾ ਥੋੜ੍ਹੇ ਦਿਨਾਂ ਤੱਕ ਸ਼ਾਇਦ ਵੀ ਕਦੋਂ ਪੇਪਰ ਹੋਣਾ ਹੈਗਾ। ਉਮੀਦ ਤਾਂ ਕਰਦੇ ਹਾਂ ਵੀ ਜੁਲਾਈ ਦੇ ਵਿੱਚ ਹੀ ਹੋ ਜਾਣਾ ਹੈਗਾ ਜਿਹੜਾ ਪੰਜਾਬ ਪੁਲਿਸ ਦਾ ਪੇਪਰ ਆਪਣਾ ਕੋਂਸਟੇਬਲ ਦਾ, ਠੀਕ ਹੈ ਜੀ। ਅਤੇ ਇਸ ਤੋਂ ਇਲਾਵਾ ਪੋਸਟਾਂ ਦੀ ਵੀ, ਬਹੁਤ ਸਾਰੀਆਂ ਪੋਸਟਾਂ ਦੀ ਵੀ ਅਨਾਊਂਸਮੈਂਟ ਕੀ ਆ ਹੋ ਸਕਦੀ ਹੈਗੀ ਜੂਨ ਜੁਲਾਈ ਮਹੀਨੇ ਦੇ ਵਿੱਚ। ਅੱਗੇ ਜਿਹੜੀਆਂ ਪੋਸਟਾਂ ਨਿਕਲਣੀਆਂ ਨੇ ਹੋਰ ਸਬ ਇੰਸਪੈਕਟਰ ਦੀ ਨਿਕਲ ਸਕਦੇ ਜਾਂ ਹੋਰ ਕਈ ਤਰ੍ਹਾਂ ਦੀਆਂ ਪੋਸਟਾਂ ਦੀ ਕੀ ਉਹ ਅਨਾਊਂਸਮੈਂਟ ਹੋ ਸਕਦੀ ਹੈ। ਸੋ ਇਹੀ ਹੈ ਜਿਹੜਾ ਮੌਕਾ ਹੈਗਾ ਉਹ ਗੋਲਡਨ ਟਾਈਮ ਇਹੀ ਹੈਗਾ ਵੀ ਤਿਆਰੀ ਹੈ ਜਿਹੜੀ ਹੁਣ ਤੁਸੀਂ ਖਿੱਚ ਦਿਓ ਆਪਣੀ ਤਿਆਰੀ ਪੂਰੇ ਜ਼ੋਰਾਂ ਸ਼ੋਰਾਂ ਨਾਲ ਕਰਨੀ ਜਿਹੜੀ ਉਹ ਸਟਾਰਟ ਕਰ ਦਿਓ, ਕਿਉਂਕਿ ਇਹੋ ਜਿਹਾ ਮੌਕਾ ਦੁਬਾਰਾ ਨਹੀਂ ਆਉਂਦੇ ਹੁੰਦੇ। ਸੋ ਕਿਉਂਕਿ ਹੁਣ ਜੋ ਚੋਣ ਜ਼ਾਬਤਾ ਹੈਗਾ ਉਹ ਵੀ ਖਤਮ ਹੋਣ ਵਾਲੀ ਹੈਗਾ ਆਪਣਾ ਚੋਣ ਜ਼ਾਬਤਾ ਵੀ, ਠੀਕ ਹੈ, ਤਾਂ ਹੁਣ ਇਹੀ ਕੰਮ ਹੋਣੇ ਹੈਗੇ ਸਰਕਾਰ ਕੋਲ, ਜਿਹੜੇ ਕੰਮ ਸੀ ਸਾਰੇ ਸਮਝ ਲਓ ਵੀ ਖਤਮ ਹੋਣ ਵਾਲੀ ਹੈ। ਅਤੇ ਹੁਣ ਪੋਸਟ ਨਾਲ ਰਿਲੇਟਡ ਆ ਜਿਹੜੇ ਭਾਰਤੀਆਂ ਨਾਲ ਰਿਲੇਟਡ ਆ ਉਹ ਕੰਮ ਕੀ ਹੁਣ ਸਟਾਰਟ ਹੋ ਜਾਣੇ ਹੈਗੇ, ਠੀਕ ਹੈ ਜੀ। ਜਿਨ੍ਹਾਂ ਨੇ ਹੌਸਲਾ ਛੱਡ ਰੱਖਿਆ ਸੀ ਵੀ ਪਤਾ ਨਹੀਂ ਕਦੋਂ ਪੇਪਰ ਹੋਣਾ ਹੈ, ਜਾਂ ਜਿਨ੍ਹਾਂ ਦੇ ਪੇਪਰ ਹੋਇਆ ਪਹਿਲਾਂ ਉਹਨਾਂ ਦੀ ਜੁਆਇਨਿੰਗ ਕਦੋਂ ਹੋਣੀ ਆ, ਸੋ ਉਹਨਾਂ ਨੂੰ ਕੀ ਆ ਇਸ ਨੋਟੀਫਿਕੇਸ਼ਨ ਤੋਂ ਕੀ ਆ ਪਤਾ ਲੱਗ ਜਾਣਾ ਚਾਹੀਦਾ। ਜਦੋਂ ਇਹ ਨੋਟੀਫਿਕੇਸ਼ਨ ਆ ਗਿਆ ETT ਵਾਲਿਆਂ ਦਾ 6994 ਵਾਲਿਆਂ ਦਾ, ਇਹਨਾਂ ਦਾ ਪੇਪਰ ਹੋਣਾ ਹੈਗਾ, ਤਾਂ ਤੁਸੀਂ ਵੀ ਕੀ ਆ ਤਿਆਰੀ ਖਿੱਚ ਲਓ, ਜਿਹਦਾ ਮੈਡੀਕਲ ਹੋਣਾ ਉਹ ਮੈਡੀਕਲ ਲਈ ਪ੍ਰਪੇਅਰ ਹੋ ਜਾਓ, ਠੀਕ ਹੈ ਜੀ, ਜਿਹਨੇ ਪੇਪਰ ਦੇਣਾ ਉਹ ਪੇਪਰ ਲਈ ਤਿਆਰ ਹੋ ਜਾਓ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਨੋਟੀਫਿਕੇਸ਼ਨ ਦੇ ਵਿੱਚ, ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈਗਾ ਵੀ, ਠੀਕ ਹੈ ਜੀ, ਕਦੋਂ ਵੀ ਅਪਲਾਈ ਕੀਤਾ ਸੀਗਾ, ਕਦੋਂ ਇਹਦਾ ਜਿਹੜਾ ਪਿਛਲਾ ਪੇਪਰ ਹੋਇਆ ਸੀਗਾ, ਅਤੇ ਹੁਣ ਜਿਹੜਾ ਅਗਲਾ ਪੇਪਰ ਉਹ ਕਦੋਂ ਹੋਣਾ ਹੈਗਾ। ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਦੇਖਣ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਅਤੇ ਪੁਲਿਸ ਦੇ ਸੰਬੰਧ ਦੇ ਵਿੱਚ ਕੋਈ ਵੀ ਜਾਣਕਾਰੀ ਜੇ ਤੁਸੀਂ ਲੈਣੀ ਹੋਵੇ ਟ੍ਰੇਨਿੰਗ ਦੇ ਸੰਬੰਧ ਦੇ ਵਿੱਚ ਜਾਂ ਹੋਰ ਪੰਜਾਬ ਦੇ ਵਿੱਚ ਆਉਣ ਵਾਲੀਆਂ ਅਸਾਮੀਆਂ ਦੇ ਸੰਬੰਧ ਵਿੱਚ ਕਿਸ ਤਰ੍ਹਾਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਮਿਲਦੇ ਹਾਂ ਜੀ ਇੱਕ ਹੋਰ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਰਿਆਂ ਦੀ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।